बहन भाइयों अस्सलामुअलैकुम। मैं उम्मीद करता हूँ कि आप सभी बहन भाई अल्लाह ताला के फैसले और करम के साथ ठक होंगे, और हमारी दुआ है कि अल्लाह ताला हमारे सभी बहन भाई को खुश रखे, आबाद रखे, रब सदा से मुस्कुराते रहें। इस तरह के साथ अपनी आज की वीडियो करते हैं शुरू। अच्छा भाई, सुबह सुबह का टाइम है, एक तो मिस्त्री भाई आ गया, दूसरा मजदूर भाइयों को सब पे याद रहता हूँ, उनका स्कोर हो जाता हूँ। सीमेंट वाली वो तो आ रहे भाई होने, मतलब मिस्त्री और मजदूर भाई लगे अपने काम करवा टे अपने कट खेटे नियाँ रखने वास्ते। उस्ताद मिस्त्री आ मुरली दवार नीवी करनी पेगी ना, वाटर लेवल हिसाब नाल आ नीवी करनी पेगी ना। हाँ, इन थोड़ा नीवा करो लियो, उच्ची जगह नीवी कर लियो। अगे सी इतने टोका मोटर फिट किए थे, नीच आ गई वो पुटिया पुट के फिर इस जगह देखिए रखी है। फिलहाल फिर इतने इटा वगैरह चुनागे, इटा वगैरह चुना आ मुर्गे ने मारी, पता मुर्गे मारे मुर्गे पर भिजा देना। साला गुरम टका के मार टका के मिट्टी अद्धे दी मिली, बल्कि चार चार इंच मिट्टी बह जी जेड़ी कच्ची है पक्की है। यार माल था दूर दूर रहा सजना। अच्छा वाह वाह उस्ताद तार वाह, देख ला अद्धी अद्धी इंच इंच बह जाता देख ला। देख चलो गवर्नमेंट का हाँ देख ला, इतो इतो बहुत है, इतो रेता उतो किरी हुई लगती मैनू सोत्र बचाई हूँ ते गुजो स्ताल तहर गुरमट जाता रखे धागा जी आता सूत्र। अच्छा भाई मिस्त्री भाई लगे सी नीयां दी बुनियाद जो भी रखते कोई मिठी चीज़ की रस्म रवाज होंगी मिस्त्रियों की, इसलिए भाई उन्हें फ्रैश जलेबियां गर्मों गर्म तैयार कर रहे हैं। इतों भाई उन्होंने गर्मों गर्म जलेबी तैयार करा के लैके जाते हैं, तो चाय और जलेबी भाई मिस्त्री देंगे। काम कर ज्यादा। अच्छा भी गर्मों गर्म माशाल्लाह जबरदस्त ताज़ी ताज़ी जलेबी, मैं गर्मों गर्म ही पा दो भाई उन्होंने ताकि मिस्त्रियों खाने का स्वाद आ जाए। सारे एक तो स्प्रे लेके आए खा ले मारे वाले खबर ला ली, फिर कह सब्जियां भी जिनके फ्रेश बैंगन ऐसे ले आए हैं, गर्मों गर्म ताज़ा जलेबियाँ भाई उन्होंने निकाल कर सौ लैके आए हैं, तो नाल पापड़ियाँ लैके आए हैं मौज वास्ते हिपा वास्ते मजीना वास्ते सभी वास्ते पापड़ियाँ का पैकेट। अच्छा मैं गर्मों गर्म जलेबियाँ काफ़ी गर्म आज ताज़ियाँ, अगर आखिर वजन थोड़ा घट दिंदियाँ फिर ताज़ियाँ पैदा थोड़ी महंगी, लेकिन खाने का मजा इन्हें आता है। बहुत सैल होंगे इस भाई दिन मैं लैके आया ना अच्छ गर्म गर्म निकाल चाय के होटल तो काफ़ी सैल होंगे फिर ताज़ी ताज़ी निकल नाल बेची जाए मौज बैठे ना एक मिनट चाय मैंने पालन कपाई कट्ठे बाहर लैके जाने फिर बस। हाँ जी बार बार निकाल छापर कट मार दो सड़िया नहीं हो। असला करो मुंह मीठा भाग फार तुम आ जाओ मुंह मीठा करो भाई गर्म गर्म चाहता गर्म गर्म जलेबी आर्डर तो कढ़ाई तुम कैसे गर्म होनी चाहिए आ। मैं अपना घंटा भरने आया मैं क्या कोई नहीं शामी पट्ठे उस्ताद जी दो बजे तो छुट्टी करनी दस मिनट पट्ठे लाल करा लाँगे। यार नहीं हूँ मठियाई खिला काम शुरू किया लाला पता कि कह रहा सा बजुर्ग वो कहना चाह तो हजे हकदारी कौन सी ने आवाज रखी अज तक साड़ा बजुर्ग कह रहा। हाँ जी उन्हें कहना अज तक आवाज पूरा नहीं कितने
ਪੱਗ ਫੜ ਆ ਜਾਓ ਆ ਜਾਓ ਨਹੀਂ ਘਰ ਪਈਆਂ ਬੱਚਿਆਂ ਘਰ ਨਾ ਘਰ ਸਫਾ ਰਿਹਾ ਤੇ ਖਾ ਕੇ ਆਇਆ ਹੋਰ ਲੈ ਘਰ ਜਾ ਕੇ ਪੁੱਤ ਪੱਗ ਫੜ ਆ ਜਾ ਉਰਲੇ ਛੱਡ ਦਵਾ ਪੀਓ ਚਾਹੇ ਸਾਜੇ ਨੀ ਕਿਕਨੀ ਪਹਿਲੇ ਨਿਕਲੀ ਰੱਖੀ ਬੁਨਿਆਦ 18 ਦੀ ਰੱਖੀ 13 ਦੀ 18 ਚਲੋ ਕੰਮ ਪੱਕਾ ਕਰ ਦੇ ਯਾਰ ਸਤਾਨ ਨੇ ਕਿਹਾ ਮਠਿਆਈ ਸਸਤੀ ਮੈਂ ਕਿਹਾ ਜਲੇਬੀ ਫਰੈਸ਼ ਕਢਾ ਕੇ ਲੈ ਕੇ ਆਵਾਂਗੇ 450 ਰੁਪਇਆ ਲੱਗੇਗਾ ਇਹਦਾ ਰੇਟ ਮੈਂ ਕਿਹਾ ਤੂੰ 500 ਲਾ ਦੇ ਤਾਜ਼ੀ ਕੱਢ ਦੇ ਹੈ ਉਸਤਾਦ ਨਹੀਂ ਨਹੀਂ ਤੇ ਪਹਿਲੀ ਫੇਸ ਸੀ ਨਾ ਉਹਨੇ ਕਿਹਾ 450 ਮੈਂ ਕਿਹਾ ਤਾਜ਼ੀ ਕੱਢ ਦੇ ਉਹਨੇ ਕਿਹਾ ਝੱਟ ਲੱਗ ਜਾਣਾ ਆ ਤੇ ਉਹਦਾ ਰੇਟ ਆਪਾਂ ਮੈਂ ਕਿਹਾ ਵੀ ਜਿਹੜਾ ਮਰਜ਼ੀ ਲਾ ਦੇ ਕੱਢ ਤਾਜ਼ੀ ਮੈਂ ਉਸਤਾਦ ਤਾਜ਼ੀ ਮੰਗਦਾ ਆ ਉਹ ਭਾਈ ਉਹ ਕਹਿੰਦੇ ਪਹਿਲਾਂ ਵੇਚ ਕੇ ਤੇ ਫੇਰ ਕੱਢੀ ਦੀ ਖਾ ਲਾ ਬੇਟਾ ਨਹੀਂ ਤੇ ਉਹ ਕਹਿੰਦੇ ਵੀ ਇਹ ਵੇਚਾਂਗੇ ਤੇ ਕੱਢਾਂਗੇ ਮੈਂ ਕਿਹਾ ਤੁਸੀਂ ਕੱਢ ਦਿਓ ਮੇਰਾ ਉਸਤਾਦ ਨੇ ਕਿਹਾ ਤਾਜ਼ੀ ਜਲੇਬੀ ਲੈ ਕੇ ਆਉਣੀ ਆ ਉਹ ਤਾਜ਼ਾ ਜਦੋਂ ਕੱਢਦੇ ਉਦੋਂ ਲੈ ਜਾਂਦੇ ਨਾ ਟਾਈਮ ਟੇਬਲ ਦੂਜੇ ਦਿਨ ਕੱਢਦੇ ਹੁਣ ਬੰਦੇ ਨੂੰ ਮੁੱਕੀ ਹੁੰਦੀ ਸੀਗੀ 200 ਰੁਪਏ ਦੀ ਡੇਲੀ ਦੀ ਅੱਛਾ ਬੰਦੇ ਨੇ ਵਾਰੀ ਸਿਰ ਲੱਗੀ ਹੁੰਦੀ ਬਸ ਲਾਸ਼ ਵੀ ਲਾਉਂਦਾ ਇਹਦਾ ਮਤਲਬ ਅਸੀਂ ਵੀ ਤੇ ਆਪ ਹੀ ਇਹ ਕੰਮ ਸ਼ੁਰੂ ਕਰ ਲਈਏ ਸਾਨੂੰ ਡੇਲੀ ਦਾ 200 ਤਾਂ ਬਚਦਾ ਸਭ ਤੋਂ ਸਾ ਤੇਰੀ ਵਾਰੀ ਆ ਪਰਸੋਂ ਸਾ ਤਾਹਰ ਦੀ ਉਹ ਤੋਂ ਅਗਲੇ ਦਿਨ ਭਾਗ ਵਾਰ ਦੀ ਉਹ ਤੋਂ ਅਗਲੇ ਦਿਨ ਫਿਆਜ ਦੀ ਮਿਸਤਰੀਆਂ ਨੇ 18 ਦੇ ਦੋ ਵਾਰ ਲਗਾ ਕੇ ਉੱਪਰ 13 ਦਾ ਲਗਾ ਕੇ ਤੇ ਉੱਪਰ 9 ਦਾ ਸ਼ੁਰੂ ਹੋ ਜਾਏਗਾ ਮੁਝਬਰ ਸੂਤਰ ਦਾ ਫੈਟ ਸੂਤਰ ਨਹੀਂ ਛੱਡਣਾ ਪੁੱਤਰ ਮੈਂ ਖੈਰ ਕਰੇ 8-10 ਦਿਨ ਵਿੱਚ ਕੰਮ ਹੋ ਜਾਏਗਾ ਤਿਆਰ ਜਲੇਬੀਆਂ ਮਿਸਟਰ ਵੀ ਨਹੀਂ ਖਾ ਰਹੇ ਮੋਜ਼ ਵੀ ਖਾ ਲਿਆ ਰਹਿ ਕੇ ਪਾਰਟੀ ਲਗਾ ਰਿਹਾ ਸੀ ਉਹਦੇ ਚਾਹ ਨਹੀਂ ਖਾ ਰਹੀਆਂ ਭਾਬੀ ਜੀ ਨੇ ਵੀ ਤੇਲ ਕਹਿ ਦਿੱਤੀਆਂ ਅਤੇ ਪਾਪੜੀਆਂ ਲੈ ਕੇ ਆਇਆ ਮੋਜ਼ ਸਾਹਿਬ ਨੇ ਕਹੇ ਹੁਣ ਕਿ ਸਬਰ ਨਹੀਂ ਹੋ ਰਿਹਾ ਮੋਜ਼ ਸਾਹਿਬ ਕਹਿ ਰਿਹਾ ਕਿ ਪਹਿਲਾਂ ਮੈਨੂੰ ਇਹ ਦਿਓ ਤਾਂ ਕਿਆ ਕੰਮ ਸਾਰੇ ਬਾਅਦ ਦੇ ਆ ਮੈਂ ਕਿਹਾ ਸਭੀ ਦੀਆਂ ਸਾਨੂੰ ਕੱਲ੍ਹ ਨਹੀਂ ਦੇਣਾ ਮੈਂ ਤਸਲੀਮ ਕਰਕੇ ਦਿੰਦਾ ਕਿੰਨੀ ਲੈਣੀ ਤੁਸੀਂ ਅੱਛਾ ਅੱਛਾ ਜੀ ਮੋਜ਼ ਸਾਹਿਬ ਦੇਣਾ ਸਾਰੇ ਮੰਦਰ ਮਾਰੇ 6 ਭਾਬੀ ਆ ਗਈ ਆ ਕਿੰਨੀਆਂ ਲੱਗੇ ਪੁੱਤ ਨੂੰ ਕਿੰਨੀਆਂ ਮਿਲੀਆਂ ਤੁਹਾਨੂੰ ਲੈਂਥ ਮਿਲ ਗਈ ਅੱਛਾ 10 ਪੀਸ ਠੀਕ ਹੋ ਗਿਆ ਜੀ ਮਾਸ਼ਾ ਅੱਲਾ ਇੱਕ ਦੀਵਾਰ ਨਜ਼ਰ ਹੁਣ ਪਾ ਗਈ ਉਸਤਾਦ ਦੂਸਰੀ ਕੋਈ ਨਜ਼ਰ ਨਹੀਂ ਆਈ ਨਹੀਂ ਅਜੇ ਬਰਾਬਰ ਤਾਂ ਕਰਨੀ ਉਸਤਾਦ ਉਸਤਾਦ ਇਹ ਗੱਲ ਦੱਸਦੀ ਹੈ ਨਾ ਉਸਤਾਦ ਮੈਂ ਕੋਲ ਹੀ ਤਾਂ ਵਾਟਰ ਲੈਵਲ ਕਰਦਾ ਮੈਂ ਅੱਛਾ ਵੀ ਉਸਤਾਦ ਅੱਛਾ ਸੁਬਹ ਛੁੱਟੀ ਪਰਸੋਂ ਹੋ ਗਏ ਸੁਬਹ ਇੱਕ ਟਾਈਮ ਲਾ ਦਾ ਦੋ ਟਾਈਮ ਲਾਓ ਸੁਬਹ ਟਾਈਮ ਪਹਿਲਾਂ ਇੱਕ ਤਾਂ ਸੁਬਹ 9 ਵਜੇ ਲਾ ਦਾਂਗੇ ਸ਼ਾਮੀ ਲਾ ਦਾਂਗੇ ਦਿਨ ਬਿਟੇ ਹਾਂ ਉਸਤਾਦ ਆਪਣੀ ਪੈਣ ਖਰੀ ਕਰ ਲਓ ਬਿਸਮਿਲਾ ਕਰਕੇ ਹੈ ਹਾਂਜੀ ਉਸਤਾਦ ਹੁਣ ਮੈਨੂੰ ਪੇਮੈਂਟ ਨਹੀਂ ਮੰਗਣੀ ਕਰਨੀ ਹੈ ਉਸਤਾਦ ਇੱਟਾਂ ਲਾਈ ਜਾਣੀ ਬਸ ਕਿਉਂ ਉਸਤਾਦ ਤਾਰ ਇਕੱਠੀ ਦੇਵਾਂਗੇ ਯਾਰ ਗੱਲ ਕਰਨ ਦੀ ਹੈ ਉਸਤਾਦ ਤਾਂ ਪੈਸੇ ਪੈ ਰਹੇ ਆ ਉਸਤਾਦ ਤੋਂ ਗਾਂ ਲੈ ਜਾਣੀ ਪੇਮੈਂਟ ਉਸਤਾਦ ਨੂੰ ਦੇਣੀ ਗਾਂ ਲੈ ਆਉਣੀ ਹੈ ਉਸਤਾਦ ਠੀਕ ਨਹੀਂ ਉਸਤਾਦ ਗਾਂ ਪੈਸੇ ਨਹੀਂ ਮੰਗੇਗਾ ਫਿਰ ਚਲਾ ਮਿਸਤਰੀ ਵੀ ਚਲੇ ਗਿਆ ਹੁਣ ਮੈਂ ਪਾਣੀ ਦਾ ਕੂਲਰ ਵਗੈਰਾ ਘਰ ਲੈ ਚਾਂ ਉਸ ਤੋਂ ਬਾਅਦ ਜਨਵਰ ਪਾਣੀ ਪਿਲਾਉਂਦਾ ਪਾਣੀ ਪਿਲਾ ਕੇ ਫਿਰ ਜਨਵਰ ਧਰਾਂ ਨਿਕਾਲ ਲੈਣ ਜਿੱਥੇ ਮਿਸਤਰੀ ਭੇਜੇ ਮਜ਼ਦੂਰ ਵੀ ਪਾਲ ਸਨ ਫਿਰ ਧਰਾਂ ਨਿਕਾਲਣ ਦਾ ਡੰਗਾ ਡਰਦੇ ਆ ਅਤੇ ਕੋਈ ਨਹੀਂ ਇੱਕ ਦੋ ਦਿਨ ਟੱਕ ਜਾਣਗੇ ਲਾ ਖੈਰ ਕਰੇ ਅਤੇ ਮਿਸਤਰੀ ਬੇ ਕਹਿ ਕੇ ਸੁਬਹ ਜੁਮੇ ਦੀ ਛੁੱਟੀ ਕਰਨੀ ਆ ਅਤੇ ਤੁਸੀਂ ਇਸ ਤਰ੍ਹਾਂ ਕਰਨਾ ਕਿ ਤੁਸੀਂ ਇਹਨਾਂ ਨੂੰ ਪਾਣੀ ਵਗੈਰਾ ਲਗਾ ਦਿਓ ਮੈਂ ਕਿਹਾ ਕੋਈ ਮਸਲਾ ਨਹੀਂ ਹੈਗਾ ਅੱਛਾ ਉੱਪਰ 9, 1, 18, 2, 13 ਜ਼ਬਰਦਸਤ ਹੋ ਗਿਆ ਦੋ ਦੀਵਾਰਾਂ ਜਿਹੜੀਆਂ ਆ ਤਕਰੀਬਨ ਬੁਨਿਆਦ ਰੱਖੀ ਗਈ ਅਤੇ ਦੋ ਸਾਈਡਾਂ ਰਹਿ ਗਈਆਂ ਇੱਕ ਪਰਲੀ ਵਾਲੀ ਸਾਈਡ ਅਤੇ ਇੱਕ ਆਹ ਸਾਈਡ ਰਹਿ ਗਈ